ਸਤਿ ਸ਼੍ਰੀ ਅਕਾਲ ਦੋਸਤੋ। ਕੈਨੇਡਾ 'ਚ ਹਰ ਸਾਲ ਹਜ਼ਾਰਾਂ ਲੋਕ ਸਿਰਫ ਟੈਕਸ ਡੈਡਲਾਈਨਸ ਨਾ ਸਮਝ ਕੇ ਸੀਆਰਏ ਨੂੰ ਪੈਨਲਟੀਜ਼ ਤੇ ਇੰਟਰਸਟ ਪੇ ਕਰਦੇ ਨੇ। ਖਾਸ ਕਰ ਨਿਊ ਕਮਰਸ ਲਈ ਸਿਸਟਮ ਹੋਰ ਵੀ ਕੰਫਿਊਜ਼ਿੰਗ ਹੋ ਜਾਂਦਾ ਹੈ। ਕਈ ਲੋਕਾਂ ਨੂੰ ਸਮਝ ਨਹੀਂ ਆਉਂਦਾ ਕਿ April 30 ਕਿਸ ਲਈ ਹੈ, ਜੂਨ 15 ਕਿਸ ਲਈ ਹੈ, ਉਬਰ ਜਾਂ ਡਿਲੀਵਰੀ ਡਰਾਈਵਰਸ ਨੂੰ GST HST ਰਜਿਸਟਰ ਕਰਨੀ ਪੈਂਦੀ ਹੈ ਜਾਂ ਨਹੀਂ। ਕੁਝ ਲੋਕ April 30 ਮਿਸ ਕਰ ਦਿੰਦੇ ਨੇ। ਕਈਆਂ ਨੂੰ ਸੈਲਫ ਇੰਪਲੋਇਡ ਲਈ ਜੂਨ 15 ਦਾ ਰੂਲ ਕਲੀਅਰ ਨਹੀਂ ਹੁੰਦਾ ਤੇ ਬਹੁਤ ਉਬਰ ਟੈਕਸੀ ਤੇ ਫੂਡ ਡਿਲੀਵਰੀ ਡਰਾਈਵਰਸ ਨੂੰ GST HST ਬਾਰੇ ਕਲੈਰਿਟੀ ਨਹੀਂ ਹੁੰਦੀ ਤੇ ਜਦੋਂ CRA ਲੈਟਰ ਆਉਂਦੀ ਹੈ ਫਿਰ ਪੈਨਲਟੀ ਤੇ ਇੰਟਰਸਟ ਸਟਾਰਟ ਹੋ ਜਾਂਦਾ ਹੈ। ਪਰ ਟੈਨਸ਼ਨ ਦੀ ਗੱਲ ਨਹੀਂ, ਆਓ ਅੱਜ ਅਸੀਂ ਸਿਰਫ 2-3 ਮਿੰਟਸ 'ਚ ਸਿੰਪਲ ਤਰੀਕੇ ਨਾਲ ਸਮਝ ਲਈਏ ਪਰਸਨਲ ਟੈਕਸ ਡੈਡਲਾਈਨ, ਸੈਲਫ ਇੰਪਲੋਇਡ ਤੇ ਸਬ ਕੰਟਰੈਕਟਰਸ ਲਈ ਰੂਲਸ, ਉਬਰ ਤੇ ਡਿਲੀਵਰੀ ਡਰਾਈਵਰਸ ਲਈ GST HST ਰਿਕੁਆਇਰਮੈਂਟਸ, ਤਾਂ ਕਿ ਤੁਸੀਂ ਪੈਨਲਟੀਜ਼ ਤੋਂ ਬਚ ਸਕੋ ਤੇ ਆਪਣੀ ਟੈਕਸ ਫਾਈਲਿੰਗ ਟਾਈਮ ਤੇ ਕਰ ਸਕੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ EMPLOYEES ਦੀ। ਜੇ ਤੁਸੀਂ ਜੌਬ ਕਰਦੇ ਹੋ ਤੇ T4 ਸਲਿੱਪ ਮਿਲੀ ਹੈ, ਤੁਹਾਡੀ ਪਰਸਨਲ ਟੈਕਸ ਰਿਟਰਨ ਦੀ ਡੈਡਲਾਈਨ April 30 ਹੁੰਦੀ ਹੈ। ਜੇ ਤੁਸੀਂ 2025 'ਚ ਜੌਬ ਕੀਤੀ ਹੈ, ਤੁਹਾਨੂੰ April 30 2026 ਤੱਕ ਟੈਕਸ ਰਿਟਰਨ ਫਾਈਲ ਕਰਨਾ ਪੈਂਦਾ ਹੈ। ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੁਝ ਇਨਫਲੂਐਂਸਰਸ ਇਹ ਗੱਲ ਕਹਿ ਰਹੇ ਨੇ ਕਿ ਜੇ ਤੁਸੀਂ ਗਵਰਨਮੈਂਟ ਨੂੰ ਉਹ ਨਹੀਂ ਕਰਦੇ, ਯਾਨੀ ਪੈਸਾ ਨਹੀਂ ਦੇਣਾ, ਟੈਕਸ ਨਹੀਂ ਦੇਣਾ, ਤਾਂ ਫਾਈਲਿੰਗ ਲਈ ਕੋਈ ਡੈਡਲਾਈਨ ਨਹੀਂ। ਪਰ ਇਹ ਗੱਲ ਅੱਧੀ ਸੱਚ ਹੈ ਤੇ ਅੱਧੀ ਮਿਸਲੀਡਿੰਗ ਹੈ। ਹਾਂ, ਜੇ ਟੈਕਸ ਪੇਏਬਲ ਨਹੀਂ ਹੈ ਤਾਂ CRA ਆਮ ਤੌਰ ਤੇ ਲੇਟ ਫਾਈਲਿੰਗ ਪੈਨਲਟੀ ਨਹੀਂ ਲਾਉਂਦਾ, ਪਰ ਉਹ ਇਹ ਨਹੀਂ ਦੱਸਦੇ ਕਿ ਲੇਟ ਫਾਈਲਿੰਗ ਦੇ ਹੋਰ ਸੀਰੀਅਸ ਕੌਨਸੀਕੁਐਂਸਿਸ ਹੋ ਸਕਦੇ ਨੇ। ਐਗਜ਼ਾਮਪਲ, ਤੁਹਾਡਾ ਟੈਕਸ ਰਿਫੰਡ ਡਿਲੇ ਹੋ ਸਕਦਾ ਹੈ, GST HST ਕ੍ਰੈਡਿਟ ਪੇਮੈਂਟਸ ਰੁਕ ਸਕਦੇ ਨੇ ਜਾਂ ਡਿਲੇ ਹੋ ਸਕਦੇ ਨੇ। ਕੈਨੇਡਾ ਚਾਈਲਡ ਬੈਨੀਫਿਟ ਤੇ ਹੋਰ ਗਵਰਨਮੈਂਟ ਬੈਨੀਫਿਟਸ ਕੈਲਕੂਲੇਟ ਹੀ ਨਹੀਂ ਹੋ ਸਕਦੇ ਜਦੋਂ ਤੱਕ ਟੈਕਸ ਰਿਟਰਨ ਫਾਈਲ ਨਹੀਂ ਹੁੰਦਾ। ਕੈਨੇਡਾ 'ਚ ਬਹੁਤ ਸਾਰੇ ਗਵਰਨਮੈਂਟ ਬੈਨੀਫਿਟਸ ਟੈਕਸ ਰਿਟਰਨ ਦੀ ਫਾਈਲਿੰਗ ਤੇ ਡਿਪੈਂਡ ਕਰਦੇ ਨੇ। ਇਸ ਕਰਕੇ ਜੇ ਰਿਟਰਨ ਲੇਟ ਫਾਈਲ ਹੋਇਆ, ਤੁਹਾਡਾ ਰੀਫੰਡ ਤੇ ਕ੍ਰੈਡਿਟਸ ਵੀ ਲੇਟ ਹੋ ਸਕਦੇ ਨੇ ਤੇ ਜੇ ਟੈਕਸ ਪੇਏਬਲ ਹੋਵੇ, CRA ਲੇਟ ਫਾਈਲਿੰਗ ਪੈਨਲਟੀ ਵੀ ਚਾਰਜ ਕਰ ਸਕਦਾ ਹੈ, ਯੂਜੂਅਲੀ 5% ਪਲੱਸ ਹਰ ਮਹੀਨੇ 1% ਇੰਟਰਸਟ। ਇਸ ਕਰਕੇ ਸਿਰਫ ਸੋਸ਼ਲ ਮੀਡੀਆ ਤੇ ਸੁਣ ਕੇ ਡਿਸੀਜਨ ਨਾ ਲਓ। ਟੈਕਸ ਰੂਲਸ ਥੋੜੇ ਕੰਪਲੈਕਸ ਹੁੰਦੇ ਨੇ ਤੇ ਹਰ ਬੰਦੇ ਦੀ ਸਿਚੁਏਸ਼ਨ ਡਿਫਰੈਂਟ ਹੋ ਸਕਦੀ ਹੈ। ਪ੍ਰੋਫੈਸ਼ਨਲ ਐਡਵਾਈਸ ਲੈਣਾ ਹਮੇਸ਼ਾ ਸੇਫ ਹੁੰਦਾ ਹੈ। ਇਸ ਕਰਕੇ ਡਾਕੂਮੈਂਟਸ ਜਲਦੀ ਕਲੈਕਟ ਕਰੋ। T4 T5 ਟਿਊਸ਼ਨ, ਮੈਡੀਕਲ ਰਿਸੀਟਸ ਤੇ ਰਿਟਰਨ ਬਿਨਾਂ ਪੈਨਿਕ ਦੇ ਟਾਈਮ ਤੇ ਫਾਈਲ ਕਰੋ। ਹੁਣ ਗੱਲ ਕਰਦੇ ਹਾਂ ਸੈਲਫ ਇੰਪਲੋਇਡ ਇੰਡੀਵਿਜੂਅਲਸ ਦੀ। ਜੇ ਤੁਸੀਂ ਉਬਰ ਡਿਲੀਵਰੀ ਡਰਾਈਵਰ ਹੋ, ਫੂਡ ਡਿਲੀਵਰੀ ਡਰਾਈਵਰ ਹੋ, ਟੈਕਸੀ ਡਰਾਈਵਰ ਹੋ, ਟਰੱਕਿੰਗ ਸਬ ਕੰਟਰੈਕਟਰ ਹੋ ਜਾਂ ਕੋਈ ਹੋਰ ਕੰਟਰੈਕਟਰ ਹੋ, ਤੁਸੀਂ ਸੈਲਫ ਇੰਪਲੋਇਡ ਕੈਟੇਗਰੀ 'ਚ ਆਉਂਦੇ ਹੋ। ਕਈ ਵਾਰ ਤੁਹਾਨੂੰ T4A ਸਲਿੱਪ ਮਿਲਦੀ ਹੈ। ਇਹ T4A ਸਲਿੱਪ ਇਨਕਮ ਵੀ ਟੈਕਸ ਰਿਟਰਨ 'ਚ ਡਿਕਲੇਅਰ ਕਰਨੀ ਪੈਂਦੀ ਹੈ। ਪਰ ਇੰਪੋਰਟੈਂਟ ਗੱਲ ਇਹ ਹੈ, T4A ਮਿਲੇ ਜਾਂ ਨਾ ਮਿਲੇ, ਇਨਕਮ ਫਿਰ ਵੀ ਰਿਪੋਰਟ ਕਰਨੀ ਪੈਂਦੀ ਹੈ। ਸੈਲਫ ਇੰਪਲੋਇਡ ਇੰਡੀਵਿਜੂਅਲਸ ਲਈ ਟੈਕਸ ਰਿਟਰਨ ਫਾਈਲਿੰਗ ਡੈਡਲਾਈਨ ਜੂਨ 15 ਹੁੰਦੀ ਹੈ। ਪਰ ਇੱਥੇ ਬਹੁਤ ਇੰਪੋਰਟੈਂਟ ਰੂਲ ਹੈ, ਟੈਕਸ ਪੇਮੈਂਟ ਫਿਰ ਵੀ April 30 ਤੱਕ ਡਿਊ ਹੁੰਦਾ ਹੈ। ਐਗਜ਼ਾਮਪਲ, ਜੇ ਤੁਸੀਂ ਉਬਰ ਜਾਂ ਡਿਲੀਵਰੀ ਤੋਂ 40,000 ਇਨਕਮ ਕੀਤੀ, ਉਹ ਸੈਲਫ ਇੰਪਲੋਇਮੈਂਟ ਇਨਕਮ ਵਿੱਚ ਰਿਪੋਰਟ ਕਰਨੀ ਪੈਂਦੀ ਹੈ। ਜੇ ਟੈਕਸ ਪੇਏਬਲ ਹੈ, ਉਹ April 30 ਤੱਕ ਪੇ ਕਰਨਾ ਹੁੰਦਾ ਹੈ, ਨਹੀਂ ਤਾਂ ਇੰਟਰਸਟ ਲੱਗਣਾ ਸਟਾਰਟ ਹੋ ਜਾਂਦਾ ਹੈ। ਹੁਣ ਗੱਲ ਕਰਦੇ ਹਾਂ GST HST ਰਿਕੁਆਇਰਮੈਂਟਸ ਦੀ, ਜੋ ਬਹੁਤ ਲੋਕਾਂ ਨੂੰ ਕਲੀਅਰ ਨਹੀਂ ਹੁੰਦੀ। ਕੈਨੇਡਾ 'ਚ ਰਾਈਡ ਸ਼ੇਅਰ ਡਰਾਈਵਰਸ ਜਿਵੇਂ ਉਬਰ ਡਰਾਈਵਰਸ ਨੂੰ GST HST ਰਜਿਸਟਰ ਕਰਨਾ ਪੈਂਦਾ ਹੈ, ਚਾਹੇ ਇਨਕਮ $30,000 ਤੋਂ ਵੀ ਘੱਟ ਹੋਵੇ। ਇਹ ਰੂਲ ਰਾਈਡ ਸ਼ੇਅਰਿੰਗ ਸਰਵਿਸਿਜ਼ ਲਈ ਸਪੈਸ਼ਲ ਹੈ। ਜੇ ਤੁਸੀਂ ਸੋਲ ਪ੍ਰੋਪਰਾਈਟਰ ਹੋ ਤੇ ਫਿਸਕਲ ਈਅਰ ਐਂਡ December 31 ਹੈ, GST HST ਰਿਟਰਨ ਦੀ ਫਾਈਲਿੰਗ ਡੈਡਲਾਈਨ ਜੂਨ 15 ਹੈ। ਪਰ ਜੇ ਪੇਮੈਂਟ ਡਿਊ ਹੈ ਤੇ ਉਹ 30 April ਤੱਕ ਹੀ ਕਰਨੀ ਪੈਂਦੀ ਹੈ। ਹੁਣ ਇੱਕ ਬਹੁਤ ਇੰਪੋਰਟੈਂਟ ਰੂਲ, ਜੇ ਕਿਸੇ ਬਿਜ਼ਨਸ ਦਾ ਫਿਸਕਲ ਈਅਰ ਡਿਫਰੈਂਟ ਹੈ ਤਾਂ GST HST ਰਿਟਰਨ ਆਮ ਤੌਰ ਤੇ ਫਿਸਕਲ ਈਅਰ ਐਂਡ ਤੋਂ 3 ਮਹੀਨੇ ਲਗਭਗ 90 ਦਿਨਾਂ 'ਚ ਫਾਈਲ ਕਰਨਾ ਪੈਂਦਾ ਹੈ ਜੇ ਤੁਸੀਂ ਐਨੂਅਲ ਫਾਈਲਰ ਹੋ। ਪਰ GST HST ਦੀ ਫਾਈਲਿੰਗ ਤੁਹਾਡੀ ਫਾਈਲਿੰਗ ਫ੍ਰੀਕੁਐਂਸੀ ਤੇ ਡਿਪੈਂਡ ਕਰਦੀ ਹੈ। ਐਗਜ਼ਾਮਪਲ, ਕੁਆਟਰਲੀ ਫਾਈਲਰਸ ਲਈ ਡੈਡਲਾਈਨ ਨੈਕਸਟ ਮੰਥ ਦੀ ਲਾਸਟ ਡੇਟ ਹੁੰਦੀ ਹੈ। ਐਗਜ਼ਾਮਪਲ, ਜੇ ਕੁਆਟਰ 31 ਮਾਰਚ ਨੂੰ ਐਂਡ ਹੋ ਰਿਹਾ ਹੈ ਤਾਂ ਟੈਕਸ ਰਿਟਰਨ April 30 ਤੱਕ ਫਾਈਲ ਕਰਨਾ ਪੈਂਦਾ ਹੈ। ਮੰਥਲੀ ਫਾਈਲਰਸ ਲਈ ਵੀ ਰਿਟਰਨ ਨੈਕਸਟ ਮੰਥ ਦੀ ਲਾਸਟ ਡੇਟ ਨੂੰ ਡਿਊ ਹੁੰਦਾ ਹੈ। ਇਸ ਕਰਕੇ ਹਰ ਬਿਜ਼ਨਸ ਦੀ ਟੈਕਸ ਡੈਡਲਾਈਨ ਤੇ GST HST ਡੈਡਲਾਈਨ ਡਿਫਰੈਂਟ ਹੋ ਸਕਦੀ ਹੈ ਤੇ ਇਹਦੇ ਬਾਰੇ ਜੇ ਤੁਸੀਂ ਕੰਫਿਊਜ਼ ਹੋ ਤੇ CRA ਤੇ ਆਪਣੇ ਅਕਾਊਂਟ 'ਚ ਜਾ ਕੇ ਚੈੱਕ ਕਰ ਸਕਦੇ ਹੋ ਜਾਂ ਤੁਸੀਂ ਆਪਣੇ ਅਕਾਊਂਟੈਂਟ ਨਾਲ ਕੰਸਲਟ ਕਰ ਸਕਦੇ ਹੋ। ਸੋ ਕੈਨੇਡਾ 'ਚ ਸਿੰਪਲ 3 ਡੈਡਲਾਈਨਸ ਯਾਦ ਰੱਖੋ ਆਪਣੇ ਪਰਸਨਲ ਲਈ। ਪਰਸਨਲ ਟੈਕਸ ਰਿਟਰਨ 30 April ਨੂੰ, ਸੈਲਫ ਇੰਪਲੋਇਡ ਫਾਈਲਿੰਗ 15 ਜੂਨ, ਟੈਕਸ ਪੇਮੈਂਟ 30 April। ਜੇ ਇਹ ਵੀਡੀਓ ਹੈਲਪਫੁਲ ਲੱਗੀ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਤੇ ਫੋਲੋ ਜ਼ਰੂਰ ਕਰੋ ਤਾਂ ਕਿ ਹੋਰ ਲੋਕ ਵੀ ਸਹੀ ਟੈਕਸ ਇਨਫੋਰਮੇਸ਼ਨ ਸਮਝ ਸਕਣ। ਰੱਬ ਰੱਖਾ।